ਜੇਕਰ ਤੁਸੀਂ ਵੀ ਵੇਖਣਾ ਚਾਹੁੰਦੇ ਹੋ ਦੇਸ਼ ਤੇ ਦੁਨੀਆ ਦੀਆਂ ਪੰਜਾਬੀ ਖਬਰਾਂ, ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਪਹਿਲਾ ਆਈਕਨ। ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਪੰਜਾਬ 'ਚ ਲੋਕਾਂ ਨੂੰ ਮੁਫ਼ਤ ਆਟਾ ਦਾਲ ਸਕੀਮ ਲਈ ਨੀਲੇ ਕਾਰਡ ਵੰਡੇ ਗਏ ਸੀ। ਹੁਣ ਇਹਨਾਂ ਕਾਰਡਾਂ ਨੂੰ ਪੰਜਾਬ ਸਰਕਾਰ ਬੰਦ ਕਰ ਰਹੀ ਹੈ। ਇਹੀ ਨਹੀਂ, ਇਹਨਾਂ ਕਾਰਡਾਂ ਦੀ ਜਗ੍ਹਾ ਸਮਾਰਟ ਕਾਰਡ ਲਿਆਏ ਜਾ ਰਹੇ ਨੇ। ਯਾਨੀ ਕਿ ਲੋਕਾਂ 'ਚ ਜੋ ਗੱਲ ਫੈਲੀ ਹੈ ਕਿ ਕਾਰਡ ਪੂਰੀ ਤਰ੍ਹਾਂ ਬੰਦ ਹੋ ਜਾਣਗੇ, ਉਹ ਗੱਲ ਗਲਤ ਹੈ। ਪਰ ਇਸ ਦੇ ਨਾਲ ਹੀ ਪੰਜਾਬ ਦੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਕੀਤਾ ਹੈ ਵੱਡਾ ਖੁਲਾਸਾ। ਉਹਨਾਂ ਨੇ ਖੁਲਾਸਾ ਕੀਤਾ ਕਿ ਅਕਾਲੀ ਦਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਚਹੇਤਿਆਂ ਨੂੰ ਇਹ ਕਾਰਡ ਵੰਡੇ ਸੀ। ਯਾਨੀ ਕਿ ਜਿਨ੍ਹਾਂ ਨੂੰ ਕਾਰਡ ਦੀ ਜ਼ਰੂਰਤ ਨਹੀਂ ਸੀ ਉਹਨਾਂ ਨੂੰ ਵੀ ਕਾਰਡ ਵੰਡੇ ਗਏ। ਖੁਦ ਮੰਤਰੀ ਨੇ ਇਹ ਖੁਲਾਸਾ ਕੀਤਾ। ਉਹਨਾਂ ਨੇ ਕਿਹਾ ਲੱਖਾਂ ਦੀ ਤਾਦਾਦ 'ਚ ਅਜਿਹੇ ਕਾਰਡ ਵੰਡੇ ਗਏ ਸੀ ਜਿਨ੍ਹਾਂ ਨੂੰ ਰੱਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਨਵੇਂ ਸਿਰੇ ਦੇ ਉੱਤੋਂ ਕਾਰਡ ਬਣਾਉਣ ਦੀ ਪ੍ਰਕਿਰਿਆ ਨੂੰ ਆਸਾਨ ਕੀਤਾ ਗਿਆ। ਤੁਸੀਂ ਆਪ ਹੀ ਸੁਣੋ ਕੀ ਕਹਿ ਰਹੇ ਨੇ ਪੰਜਾਬ ਕੈਬਨਿਟ ਦੇ ਮੰਤਰੀ ਭਾਰਤ ਭੂਸ਼ਣ ਆਸ਼ੂ। ਇਹ ਕੁਛ ਰਿਵਾਈਜ਼ ਨਹੀਂ ਕੀਤੇ ਜਾ ਰਹੇ, ਥੋੜ੍ਹੀ ਮਿਸਕਨਸੈਪਸ਼ਨ ਹੈ। ਜਿਹੜੀ ਚਿੱਠੀ ਜਾਰੀ ਹੋਈ ਆ ਉਹ ਤੁਸੀਂ ਧਿਆਨ ਨਾਲ ਪੜ੍ਹੋ। ਇੱਕ ਤਾਂ ਜਿਹੜੇ ਬਲੂ ਕਾਰਡ ਆ ਉਹ ਸਮਾਰਟ ਕਾਰਡ ਬਣਨ ਜਾ ਰਹੇ ਆ, ਬੈਨੀਫਿਸ਼ਰੀ ਸੇਮ ਹੀ ਰਹਿਣੇ ਆ, ਜਾਂ ਜਿਹੜੇ ਬੋਗਸ ਆ ਉਹ ਨਿਕਲਣਗੇ। ਉਹ ਟਾਈਮ ਟੂ ਟਾਈਮ ਉਹ ਸਾਡਾ ਕੰਟੀਨਿਊਸ ਪ੍ਰੋਸੈਸ ਰਹਿੰਦਾ ਆ, ਚੈੱਕ ਕਰਦੇ ਰਹਿੰਦੇ ਆ। ਕੋਈ ਗਲਤ ਬੰਦਾ ਇਸ ਸਕੀਮ ਦਾ ਫਾਇਦਾ ਨਾ ਲੈ ਜਾਏ, ਇਹ ਸਕੀਮ ਦਾ ਫਾਇਦਾ ਜਿਹੜੇ ਸਹੀ ਲਾਭਪਾਤਰੀ ਹੈ ਜਿਨ੍ਹਾਂ ਨੂੰ ਜ਼ਰੂਰਤਮੰਦ ਹੈ ਉਹਨਾਂ ਤਾਈਂ ਜ਼ਰੂਰ ਪਹੁੰਚੇ। ਸੋ ਉਹ ਪ੍ਰੋਸੈਸ ਚੱਲਦੀ ਪਈ ਹੈ, ਵੈਰੀਫਿਕੇਸ਼ਨ ਚੱਲਦੀ ਪਈ ਹੈ। ਸਮਾਰਟ ਕਾਰਡ ਸਾਰੇ ਬਣਨੇ ਆ, ਤਿਰੰਗੇ ਕਾਰਡ ਬਣਨਗੇ, ਬਲੂ ਕਾਰਡ ਖਤਮ ਹੋ ਜਾਣਗੇ ਜਿਹੜੇ ਪਹਿਲਾਂ ਸਿਰਫ ਆਪਣੇ ਚਹੇਤਿਆਂ ਨੂੰ ਵੰਡੇ ਹੋਏ ਸੀ। ਅਕਾਲੀ ਦਲ ਦੀ ਸਰਕਾਰ ਨੇ ਪਹਿਲੀ ਵੈਰੀਫਿਕੇਸ਼ਨ ਹੋਈ ਸੀ ਜਦੋਂ ਸਰਕਾਰ ਬਣੀ ਸੀ, ਉਦੋਂ ਵੀ 3-4 ਲੱਖ ਬੰਦਾ ਉਹਦੇ 'ਚ ਦੇਖਿਆ ਗਿਆ ਸੀਗਾ ਜਿਹੜਾ ਫੇਕ ਬੈਨੀਫਿਸ਼ਰੀ ਸੀਗਾ। ਉਸ ਤੋਂ ਬਾਅਦ ਈ ਪੌਜ ਮਸ਼ੀਨਾਂ ਜਦੋਂ ਇੰਟਰੋਡਿਊਸ ਹੋਈਆਂ ਉਹਦੇ ਵਿੱਚ ਵੀ ਸਾਡੀ ਦੇਖਣ 'ਚ ਆਇਆ ਜਿਹੜੇ ਗਲਤ ਲਾਭਪਾਤਰੀ ਸੀ ਉਹ ਨਿਕਲੇ। ਇਹ ਪ੍ਰੋਸੈਸ ਚੱਲਦੀ ਹੋਈ ਹੈ ਅਤੇ ਸਾਡੀ ਜਿਹੜੀ ਡਿਸਟ੍ਰੀਬਿਊਸ਼ਨ ਹੈ ਉਹ ਚੱਲ ਚੁੱਕੀ ਹੈ। ਜਿਹੜੇ ਜੇ ਕਿਸੇ ਦਾ ਕੋਈ ਰੱਦ ਕੀਤਾ ਹੁੰਦਾ ਤਾਂ ਅਸੀਂ ਰਾਸ਼ਨ ਕਿਵੇਂ ਵੰਡੇ? ਰਾਸ਼ਨ ਤਾਂ ਵੰਡਿਆ ਜਾ ਰਿਹਾ, ਤੁਸੀਂ ਹਰ ਡਿਸਟ੍ਰਿਕਟ 'ਚ ਪਤਾ ਕਰ ਸਕਦੇ ਹੋ। ਸੋ ਕੁਛ ਇਹੋ ਜਿਹਾ ਨਹੀਂ, ਜੇ ਕੋਈ ਚਿੱਠੀ ਹੈ ਉਹਨੂੰ ਮਿਸਇੰਟਰਪ੍ਰੈਟ ਕੀਤਾ ਜਾ ਰਿਹਾ। ਉਹਦੀ ਰਾਦਰ ਉਸ ਚਿੱਠੀ ਦੇ ਵਿੱਚ ਅਸੀਂ ਜਿਹੜੀ ਅਗਲੀ ਵੈਰੀਫਿਕੇਸ਼ਨ ਔਰ ਕੋਈ ਨਵਾਂ ਲਾਭਪਾਤਰੀ ਅਪਲਾਈ ਕਰਕੇ ਇਹਦਾ ਫਾਇਦਾ ਲੈਣਾ ਚਾਹੁੰਦਾ ਉਹਦੀ ਪ੍ਰੋਸੈਸ ਸਿੰਪਲ ਕਰੀ ਹੈ, ਉਹਨੂੰ ਬੜਾ ਸਿੰਪਲੀਫਾਈ ਕਰਿਆ। ਅੱਗੇ 5-7 ਜਗ੍ਹਾ ਤੋਂ ਲੰਘਣਾ ਪੈਂਦਾ ਸੀ, ਹੁਣ ਉਹ ਕਮੇਟੀ 2-3 ਬੰਦਿਆਂ ਦੀ ਬਣਾ ਦਿੱਤੀ, ਪਟਵਾਰੀ ਦੇਖੇ, ਬੀ ਡੀ ਓ ਦੇਖੇ ਅਤੇ ਡੀ ਐੱਫ ਐੱਸ ਸੀ ਬਣਾ ਦੇ। ਉਹਦੀ ਰੈਂਡਮ ਚੈਕਿੰਗ ਜਿੰਨੇ ਬਣਨਗੇ 10% ਐੱਸ ਡੀ ਐੱਮ ਕਰਨਗੇ ਔਰ 5% ਡੀ ਸੀਜ਼ ਕਰਨਗੇ, ਪਰ ਉਹ ਰੈਂਡਮ ਚੈਕਿੰਗ ਹੋਏਗੀ, ਬਣਨ ਤੋਂ ਬਾਅਦ ਹੋਏਗੀ। ਪਹਿਲਾਂ ਬਣਾਉਣ ਵੇਲੇ ਕਿਸੇ ਨੂੰ ਕੋਈ ਤਕਲੀਫ ਨਾ ਆਵੇ, ਜ਼ਿਆਦਾ ਧੱਕੇ ਨਾ ਖਾਣੇ ਪੈਣ, ਇਸ ਕਰਕੇ ਉਹਨੂੰ ਸਿੰਪਲ ਕਰੋ। ਕਿਸ ਤਰ੍ਹਾਂ ਕਾਰਡ ਹੋਊਗਾ, ਕੀ ਡਿਜ਼ਾਈਨ ਹੋਊਗਾ? ਜਿਵੇਂ ਪਹਿਲਾਂ ਤਿਰੰਗਾ ਕਾਰਡ ਹੋਏਗਾ ਜੀ, ਸਾਰਿਆਂ ਨੂੰ ਸਮਾਰਟ ਕਾਰਡ ਹੋਏਗਾ, ਜਿੱਦਾਂ ਦੇ ਆਪਾਂ ਡੈਬਿਟ ਕ੍ਰੈਡਿਟ ਕਾਰਡ ਹੁੰਦੇ ਆ ਛੋਟੇ ਜਿਹੇ, ਉਸ ਤਰੀਕੇ ਦਾ ਕਾਰਡ ਬਣ ਕੇ ਸਾਰਿਆਂ ਨੂੰ ਉਹਦੇ ਸਰ ਫੋਟੋ ਕਿਸੇ ਦੀ ਨਹੀਂ, ਸਾਡੇ ਪੰਜਾਬ ਦੀ ਫੋਟੋ ਰਹੇਗੀ, ਸਾਡਾ ਤਿਰੰਗਾ ਹਿੰਦੁਸਤਾਨ ਦਾ ਤਿਰੰਗਾ ਝੰਡਾ ਆ ਉਹਦੀ ਫੋਟੋ ਰਹੇਗੀ। ਹੋਰ ਵੀ ਕੋਈ ਬੈਨੀਫਿਟ ਤੇ ਜਾਣਗੇ ਕਾਰਡ ਦੇ? ਜਿਹੜੇ ਹੋਰ ਬੈਨੀਫਿਟ ਹੈ ਦਾਲ ਦੇ ਹੈ ਜਾਂ ਚੀਨੀ ਦੇ ਹੈ ਜਾਂ ਪੱਤੀ ਦੇ ਹੈ, ਉਹਦੇ ਵਾਸਤੇ ਸਾਰਾ ਸਿਸਟਮ ਤਿਆਰ ਹੋ ਰਿਹਾ, ਸਾਡੀ ਫਾਈਲ ਐਫਡੀ 'ਚ ਗਈ ਹੈ। ਜਿਵੇਂ ਜਿਵੇਂ ਸਾਡੇ ਵਿੱਤੀ ਵਸੀਲੇ ਵੱਧਦੇ ਜਾ ਰਹੇ ਆ, ਜਿਵੇਂ ਰਿਸੋਰਸਿਸ ਵੱਧਦੇ ਜਾ ਰਹੇ ਆ, ਪੰਜਾਬ ਸਰਕਾਰ ਜੋ ਮੈਨੀਫੈਸਟੋ 'ਚ ਲਿਖਿਆ ਸੀ ਉਹਨੂੰ ਪੂਰਾ ਕਰਨ ਲਈ ਪਾਬੰਦ ਹੈ। ਕੈਪਟਨ ਅਮਰਿੰਦਰ ਸਿੰਘ ਜੀ ਪੂਰੇ ਪਾਬੰਦ ਨੇ, ਸਾਰੀਆਂ ਜਿੰਨੀਆਂ ਵਾਅਦੇ ਸੀਗੇ ਵਾਰੀ ਵਾਰੀ ਕਰਕੇ ਪੂਰੇ ਹੁੰਦੇ ਜਾ ਰਹੇ। ਸਰ ਇੱਕ ਬਿੱਲ ਨੂੰ ਲੈ ਕੇ ਜੀ, ਬਿਜਲੀ ਬਿੱਲ ਨੂੰ ਲੈ ਕੇ ਕੋਈ ਡਿਜੀਟਲ ਸਕੀਮ ਕੱਢੀ ਜਾ ਰਹੀ ਹੈ 50,000 ਤੋਂ ਉੱਤੇ ਬਿੱਲ ਜਿਹੜਾ ਵਾ ਕ੍ਰੈਡਿਟ ਕਾਰਡ ਦੇ ਥਰੂ ਜਾਂ ਬੈਂਕਿੰਗ ਰਾਹੀਂ ਜਿਹੜਾ? ਸਾਰੀਆਂ ਸਹੂਲਤਾਂ ਲੋਕਾਂ ਦੀਆਂ ਸਹੂਲਤਾਂ ਵਾਸਤੇ ਹੈ ਸਰਕਾਰ। ਹਰ ਜਿੱਥੇ ਜਿੱਥੇ ਲੋਕਾਂ ਦੀ ਸਹੂਲਤ ਵਾਸਤੇ ਟੈਕਨੋਲੋਜੀ ਨੂੰ ਇਨਵੋਲਵ ਕਰਨਾ ਜ਼ਰੂਰੀ ਸਮਝਦੀ ਹੈ ਉਹ ਕੀਤਾ ਜਾ ਰਿਹਾ। ਉਹ ਇਕੱਲੇ ਇੱਕ ਮਹਿਕਮੇ 'ਚ ਨਹੀਂ, ਸਾਰੇ ਮਹਿਕਮਿਆਂ 'ਚ ਹੀ ਕੀਤਾ ਜਾ ਰਿਹਾ।